ਸਭ ਦੋਸਤਾਂ ਨੂੰ ਭਾਈਆਂ ਨੂੰ ਬੱਚਿਆਂ ਨੂੰ ਅਸਲਾਮ ਅਲੈਕੁਮ ਜਨਾਬ ਏ ਭੈਣ ਸੇ ਇਹਨੇ ਤੀਸਰਾ ਸੁਬਾ ਸੁਣਿਆ ਮਾਸ਼ਾਅੱਲਾ ਬਹੁਤ ਅੱਛੀ ਭੈਣ ਸੇ ਨਸਲੋਂ ਵੀ ਬੜੀ ਅੱਛੀ ਹੈ ਬਹੁਤ ਅੱਛਾ ਦੁੱਧ ਦੇ ਲੈਂਦੀ ਹੈ ਇਹ ਆਪਣੇ ਘਰੋਂ ਹੀ ਲਈ ਹੈ ਆਪਣੇ ਲੱਗਦੇ ਬੰਦੇ ਕੋਲ ਲਈ ਹੈ ਇਹ ਸਾਂਭਿਆਂ ਇੰਝ ਭੁੱਖਿਆ ਬੱਧਿਆ ਨਹੀਂ ਸਾਂਭਿਆਂ ਵੰਡਾ ਪੱਠਾ ਚੰਗਾ ਪਾਈਏ ਅਤੇ ਪਿਛਲੀ ਜੋੜੀ ਵਿੱਚੋਂ ਦੋ ਥਣਾਂ ਪਿਛਲਿਆਂ ਵਿੱਚੋਂ 7 ਤੋਂ 8 ਲੀਟਰ ਦੁੱਧ ਦੇ ਲੈਂਦੀ ਹੈ ਇਹ ਬਾਅਦ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਭ ਦੋਸਤ ਭਾਈ ਬੱਚੇ ਸਾਡਾ ਮਵੇਸ਼ੀ ਮੰਡੀ ਟੀ ਵੀ ਚੈਨਲ ਹੈ ਜ਼ਰੂਰ ਲਾਇਕ ਕਰਿਆ ਕਰੋ ਹਰ ਵਕਤ ਤੁਹਾਨੂੰ ਨਏ ਤੋਂ ਨਿਆ ਡੰਗਰ ਜਾਨਵਰ ਭੈਂਸ ਗਾਏ ਦੇਖਣੇ ਵਾਸਤੇ ਖਰੀਦਣੇ ਵਾਸਤੇ ਮਿਲੇਗਾ ਇਹਦੀ ਮਾਮੂਲੀ ਜਿਹੀ ਮੁਕਤਸਰ ਜੀ ਡਿਮਾਂਡ ਹੈ ਛੋਟੀ ਜਿਹੀ 2,50,000 ਰੁਪਇਆ ਜੀ ਅਸਲਾਮ ਅਲੈਕੁਮ ਇਹਨੇ ਜਨਾਬ ਤੀਸਰਾ ਸੂਆ ਸੁਣਿਆ ਮੱਝ ਨੇ ਤਕਰੀਬਨ ਹਫ਼ਤਾ ਕੁ ਲੈਣਾ ਇਹਨੇ ਸੁਣੇ ਵਿੱਚੋਂ ਅੱਲਾ ਪਾਕ ਖੈਰ ਰੱਖੇ ਖੈਰ ਹੋਵੇ ਸਭ ਦੋਸਤਾਂ ਨੂੰ ਭਾਈਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਟੀ ਵੀ ਜ਼ਰੂਰ ਲਾਇਕ ਕਰਿਆ ਕਰੋ ਹਰ ਵਕਤ ਤੁਹਾਨੂੰ ਗਾਂ ਭੈਂਸ ਦੇਖਣੇ ਵਾਸਤੇ ਖਰੀਦਣੇ ਵਾਸਤੇ ਅੱਛੇ ਤੋਂ ਅੱਛਾ ਦੇਖਣੇ ਖਰੀਦਣੇ ਵਾਸਤੇ ਮਿਲੇਗਾ ਬਹੁਤ ਸ਼ੁਕਰੀਆ ਜਨਾਬ ਅਤੇ ਰਾਬਤਾ ਨੰਬਰ ਹੈ ਸਾਡਾ ਜ਼ਿਲ੍ਹਾ ਸਰਗੋਦਾ ਜਨਾਬ ਸਰਗੋਦੇ ਦਾ ਛੋਟਾ ਜਿਹਾ ਸ਼ਹਿਰ ਹੈ ਚਾਵਰੀਆਂ ਚਾਵਰੀਆਂ ਦੇ ਨਾਲ ਸਾਡਾ ਗਾਂਵ ਹੈ ਜਨਾਬ ਹਯਾਤਪੁਰ ਰਾਬਤਾ ਨੰਬਰ ਹੈ ਹਾਜੀ ਮੁਹੰਮਦ ਅਸਲਮ ਵੜੈਚ 0341-692-3205 ਪੂਰਾ 399-63-690 ਅਸਲਾਮ ਅਲੈਕੁਮ بسم اللہ الرحمن الرحیم السلام علیکم دوستو امید ہے سب دوست سب بھائی سب ویوبرز خیریت نال ہو دے دوستو ایدی تفصیل تے حاجی ہوراں تھوڑی جی دس دیتی ہے حاجی ہور سے قدرداری گل بات کردے نے کہندے نے پتر انیاں گلاں نہیں ہوندیاں خیر جتنا کو کردے پے نے الحمدللہ انہاں دی اس تو وی یعنی کہ اپنی صحت تو اپنی عمر تو زیادہ پے کردے نے ਅਤੇ ਅੱਲਾ ਪਾਕ ਸਭ ਦੇ ਵੱਡੇ ਵਡੇਰਿਆਂ ਨੂੰ ਸਲਾਮਤ ਰੱਖੇ ਬਸ ਥੋੜ੍ਹੇ ਜਿਹੇ ਪਰੇਸ਼ਾਨ ਵੀ ਹੈ ਸਨ ਅਤੇ ਅੱਲਾ ਪਾਕ ਮਾਫ਼ ਕਰੇ ਜੀ ਸਖਤੀਆਂ ਮੁਸੀਬਤਾਂ ਪਰੇਸ਼ਾਨੀਆਂ ਤੋਂ ਜੀ ਅੱਲਾ ਪਾਕ ਜੀ ਮਾਲੇ ਦੇ ਸਾਹ ਲੰਮੇ ਕਰੇ ਜੀ ਸਭ ਤੋਂ ਵੱਡੀ ਗੱਲ ਹੁੰਦੀ ਜੇ ਸਭ ਤੋਂ ਵੱਡੀ ਗੱਲ ਸ਼ੇਰ ਦੁੱਧ ਘੱਟ ਗਈ ਜਾਂ ਵੱਧ ਗਈ ਕਈ ਬੰਦੇ ਦੇਖੋ ਜੀ ਪਾਪਾ ਸ਼ੇਰ ਸ਼ੇਰ ਨੂੰ ਰੋਂਦੇ ਰਹਿੰਦੇ ਨਹੀਂ ਯਾਰ ਅੱਲਾ ਪਾਕ ਮਾਲੇ ਦੇ ਸਾਹ ਲੰਮੇ ਕਰੇ ਜੇ ਯਕੀਨ ਮੈਨੂੰ ਇੰਨੀ ਕੁ ਗਰਮੀ ਪੈਂਦੀ ਪੀ ਜੇ ਤਰ੍ਹਾਂ ਇੰਨਾ ਜ਼ਾਨ ਹੁੰਦਾ ਪਿਆ ਬੰਦਿਆਂ ਦਾ ਬਸ ਅੱਲਾ ਮਾਫ਼ ਕਰ ਦੇ ਅੱਲਾ ਪਾਕ ਮਾਫ਼ ਕਰ ਦੇ ਮਾਫ਼ੀ ਮੰਗਦਿਆਂ ਰਹਿਣੀ ਚਾਹੀਦੀ ਜੀ ਹਰ ਟਾਈਮ ਕੁੱਲ ਦਾ ਭਲਾ ਅਤੇ ਕੁੱਲ ਦੀ ਖੈਰ ਅੱਲਾ ਪਾਕ ਸਭ ਦੇ ਘਰਾਂ 'ਚ ਸਭ ਦੇ ਮਾਲੇ ਸਭ ਦੇ ਜੀਆਂ 'ਚ ਖੈਰ ਕਰੇ ਅਤੇ ਕੋਈ ਸ਼ੈ ਨਹੀਂ ਜੇ ਮੁੱਕਦੀ ਜੇ ਅੱਲਾ ਪਾਕ ਮਾਲੇ ਦੇ ਸਾਹ ਲੰਮੇ ਕਰੇ ਜੀ ਇਹ ਮਹੀਨਾ 2-3 ਰਹਿ ਗਏ ਜੇ ਗਰਮੀ ਅਤੇ ਦੁੱਧ ਥੋੜ੍ਹਾ ਸੀ ਸ਼ੇਰ ਘੱਟ ਸਹੀ ਮੈਂ ਗੱਲਾਂ ਤੁਹਾਨੂੰ 2 ਮਹੀਨੇ ਪਹਿਲੇ ਤੁਹਾਡੇ ਨਾਲ ਕਰ ਚੁੱਕਾ ਕਿ ਯਾਰ ਗਰਮੀ ਮਾਲ ਬਚ ਜੇ ਮਾਲ ਬਚਾ ਲਈਏ ਇਸ ਤੋਂ ਵੱਡੀ ਹੋਰ ਗੱਲ ਕੋ ਨਹੀਂ ਜਿੰਨੀ ਕੁ ਗਰਮੀ ਯਕੀਨ ਮੰਨੋ ਤੰਦੂਰ ਪੇ ਬਲਦੇ ਨੇ ਜਿੰਨਾ ਮਾਲ ਰੱਖੇ ਨੇ ਜਿੰਨਾ ਦਾ ਅੱਲਾ ਮਾਫ਼ ਕਰੇ ਕੋਈ ਦੋਸਤਾਂ ਦਾ ਬਹੁਤ ਬਹੁਤ ਨੁਕਸਾਨ ਹੋਇਆ ਅੱਲਾ ਖੈਰ ਕਰੇ ਇੱਕ ਮੇਰਾ ਦੋਸਤ ਸਰਗੋਦੇ ਦੇ ਨੇ 2 ਗਾਵਾਂ ਉਹਨਾਂ ਦੀਆਂ ਮਰ ਗਈਆਂ ਨੇ ਠੀਕ ਹੈ ਘਰ ਦੀਆਂ ਉਹਨਾਂ ਦੀਆਂ ਗਾਵਾਂ ਸਨ ਇੱਕ ਹੋਰ ਦੋਸਤ ਸੀ ਉਹਨਾਂ ਦਾ ਬੜਾ ਨੁਕਸਾਨ ਹੋ ਗਿਆ ਅਤੇ ਅੱਲਾ ਪਾਕ ਮਾਫ਼ ਕਰੇ ਅੱਲਾ ਮਾਫ਼ ਕਰੇ ਜੀ ਅਤੇ ਸਾਡੀ ਇੱਕ ਪਿੱਛੇ ਗਾਂ ਖਤਮ ਹੋ ਗਈ ਸਮਝੋ ਅਤੇ ਉਹ ਕਸਾਈਆਂ 'ਚ ਆਈ ਜੀ ਅਤੇ ਅੱਲਾ ਪਾਕ ਮਾਫ਼ ਕਰੇ ਜੀ ਦੁਆ ਕਰਿਆ ਕਰੋ ਸਭ ਵਾਸਤੇ ਸਭ ਵਾਸਤੇ ਅਤੇ ਦੋਸਤੋ ਹਾਜ਼ਰ ਹੋ ਸਮਾਜ ਦੀ ਦੱਸੀ ਗੱਲ ਅਗਲੀ ਦੀ ਅਤੇ ਉਹ ਮੱਝ ਸੌਦਾ ਸਮਝੋ ਹੋਏ ਹੈ ਉਮੀਦ ਹੈ ਹੋ ਜਾਣਾ ਅਤੇ ਚਲੋ ਹਾਜ਼ਰ ਹਾਂ ਕਿਹਾ ਕਿ ਨੈੱਟ 'ਤੇ ਮੈਂ ਅੱਜ ਰਿਕੁਐਸਟ ਕੀਤੀ ਹਾਜ਼ਰ ਸਾਹਿਬ ਵੀਡੀਓ 'ਚ ਬਣਾਇਓ ਚਲੋ ਮੱਝ ਦੀ ਅੱਗੇ ਇੰਜ ਨਹੀਂ ਸੀ ਸਹੀ ਬਣੀ ਮੱਝ ਡੇਰੇ 'ਤੇ ਨਹੀਂ ਸੀ ਆਈ ਇਹ ਮੱਝ ਅੱਗੇ ਵਿਖਾਈ ਵੀ ਕੋਈ ਨੈੱਟ 'ਤੇ ਕਿਉਂਕਿ ਮੱਝ ਜ਼ਰਾ ਇਹ ਵੀ ਸੂਵਿਆਂ ਹੀ ਸੀ ਉਂਝ ਤਾਂ ਬਹੁਤ ਦੁੱਧ ਵਾਲੀ ਮੱਝ ਬਹੁਤ ਗਵਾਲ ਵਾਲੀ ਮੱਝ ਮੱਝ ਦੇਖ ਥਾਣੇ 'ਚ ਕੋਈ ਮਾਸ ਜਾਂ ਇਸ ਤਰ੍ਹਾਂ ਨਾ ਕੋਈ ਮਸਲਾ ਵੀ ਹੈ ਸੀ ਉਹ ਇਹ ਹੁੰਦਾ ਦੇਖੋ ਜਿਹੜਾ ਬੰਦਾ ਡੇਰੇ 'ਤੇ ਨਾ ਜਾਏ ਅੱਗੇ 1-2 ਜਾਨਵਰ ਦਿੱਤੇ ਨੇ ਅਸਾਂ ਬੜਾ ਨੁਕਸਾਨ ਚੱਲਿਆ ਬੰਦਿਆਂ ਨੂੰ ਦੱਸ ਕੇ ਦਿੱਤੇ ਨੇ ਯਾਰ ਇਹ ਗੱਲ ਜੇ ਇਹ ਵਿੱਚ ਜਾਨਵਰ ਦੇ ਮਸਲਾ ਹੈ ਲੇਕਿਨ ਜਦੋਂ ਉੱਥੇ ਜਾ ਕੇ ਫਿਰ ਬੰਦੇ ਫਿਰ ਹੋਰ ਗੱਲਾਂ ਫਿਰ ਉਹ ਅਸਾਂ ਬੜਾ ਬੜਾ ਘਾਟਾ ਖਾਧਾ ਹੁਣ ਅਸੀਂ ਐਸਾ ਜਾਨਵਰ ਨਾ ਅੱਗੇ ਵੀ ਨਹੀਂ ਅੱਗੇ ਮਤਲਬ ਜੇ ਦਿੱਤਾ ਦੱਸ ਕੇ ਇਹ ਚੀਜ਼ ਜੇ ਮੇਰਾ ਭਾਈ ਮੇਰਾ ਦੋਸਤ ਮੇਰਾ ਭਰਾ ਇਹ ਜੇ ਵਾਰਾ ਖਾਂਦਾ ਤਾਂ ਲੈ ਲਓ ਇਸ ਕੀਮਤ ਇਹਦੀ ਇੰਨੇ ਤਾਂ ਹੈ ਕਿ ਇਹਦੀ ਇਹ ਮਸਲਾ ਇਹਨੂੰ ਇਹਦੇ ਮੱਝ ਦੇ ਵੀ ਥਾਣ ਦੇ ਵਿੱਚ ਕੋਈ ਮਸਲਾ ਨਹੀਂ ਤਾਂ ਬਹੁਤ ਹਾਈ ਲੈਵਲ ਦੀ ਮੱਝ ਹੈ ਹਾਈ ਲੈਵਲ ਦੀ
ਉਂਝ ਵੀ ਨਜ਼ਰ ਆਉਂਦੀ ਪਈ ਬੰਦਿਆਂ ਨੂੰ, ਅਤੇ ਅੱਲਾ ਪਾਕ ਨਸੀਬ ਕਰੇ ਜੀ ਜਿੱਥੇ ਵੀ ਚੱਲੀ ਨੇ, ਅਤੇ ਇਹ 1.5 ਤੋਂ ਥੱਲੇ ਮਾਚ ਦਿੱਤੀ ਨੇ, ਅਤੇ ਹੁਣ 25-30 ਤੋਂ ਉੱਤੇ, ਹੁਣ ਪਤਾ ਨਹੀਂ ਕਿੱਥੇ ਦਿੱਤੀ ਨੇ, ਮੈਨੂੰ ਕਨਫਰਮ ਇਸ ਗੱਲ ਦਾ ਮੇਰੇ ਭਾਈਓ ਦੋਸਤੋ ਨਹੀਂ ਪਤਾ, ਮਿਨੀ ਮੱਝ। ਅਤੇ ਅੱਲਾ ਪਾਕ ਖੈਰ ਕਰੇ ਨਸੀਬ ਕਰੇ ਨੇ ਜੀ, ਜਿੱਧਰ ਵੀ ਜਾਏ ਚੋਣੀ ਪੀਣੀ ਝੁਗਣੀ ਦੇ ਨੇ ਜੀ। ਅਤੇ ਇਹਨੂੰ ਮਸਲਾ ਸੀ ਨੀ ਝਾੜੀ, ਕਿਉਂਕਿ ਜਿਹੜਾ ਬੰਦਾ ਡੇਰੇ 'ਤੇ ਜਾਂਦਾ ਆਪਣੀ ਵੇਖ ਲੈਂਦਾ, ਆਪਣੀ ਚੋ ਪਾਸ ਕਰ ਲੈਂਦਾ ਵਕਦੀ ਮੱਝ ਸੂਣ ਵਾਲੀ, ਲੇਕਿਨ ਬੰਦਾ ਜੀ ਇਹ ਮਸਲਾ ਹੀ ਹੈ, ਉਹ ਕਹਿੰਦਾ ਹਾਂ ਓਕੇ ਫਿਰ ਉਹਦੇ ਅੱਗੋਂ ਠੀਕ ਹੈ, ਲੇਕਿਨ ਜਿਹੜਾ ਬੰਦਾ ਆਖੇ ਹਾਂ ਠੀਕ ਹੈ ਮੈਨੂੰ ਆਉਣ ਦਿਓ ਵੇਖੀ ਜਾਏ ਜੀ ਆਪੇ, ਉਹਨੂੰ ਮਸਲਾ ਮਸਾਇਲ ਵਾਲਾ ਡੰਗਰ ਨਾ ਦੇਣੇ ਆ ਨਾ ਦੇਣਾ, ਕਿਉਂਕਿ ਫਿਰ ਬਾਅਦ ਵਿੱਚ ਗੱਲਾਂ ਅਤੇ ਲਾਮੇ ਅਤੇ ਸ਼ਿਕਵੇ ਅਸੀਂ ਬੜੇ ਘੱਟ ਚੱਲੇ ਨੇ, ਬੜੇ ਚੱਲੇ ਨੇ, ਯਕੀਨ ਮੈਨੂੰ ਬਸ ਹੋ ਗਈ ਕਿ ਹਿੰਮਤ ਤਾਕਤ ਨਹੀਂ ਦੀ, ਅੱਜ ਉਹਨੇ ਜਵਾਬ ਦੇ ਦਿੱਤਾ ਪੁੱਤਰ ਨਹੀਂ ਹੁੰਦਾ ਇੰਨਾ, ਕਿ ਕੋਈ ਵੀ ਗੱਲ ਹੋਵੇ ਕੋਈ ਵੀ ਜਾਨਵਰ ਹਾਂ ਠੀਕ ਹੈ, ਇਹ ਗਵਾਲ ਵਾਲੀ ਮੱਝ ਜਿਹਨੇ ਗਵਾਲ ਵਾਲਾ ਕੰਮ ਹੈ ਉਹਨੂੰ ਫਾਇਦੇ ਵਾਲੀ ਲੱਖਾਂ ਜਿਹੀ ਹੈ ਸ਼ੈ, ਅਤੇ ਜਿਹਨੇ ਨਸਲ ਵੀ ਲੈਣੀ ਹੈ ਉਹਨੂੰ ਹੋਰ ਫਾਇਦੇ ਵਾਲੀ, ਜਿਸ ਬੰਦੇ ਨਸਲ ਲੈਣੀ ਹੋਵੇ ਅੱਗੂ ਮਸਲਾ ਇਹਨੂੰ ਕਰਾਸ ਅੱਛਾ ਕਰਾਇਆ ਹੋਵੇ ਜਾਂ ਠੀਕ ਜਿਹੜੀਆਂ ਗੱਲਾਂ ਨੇ, ਬਾਕੀ ਸਾਰੇ ਕੰਮ ਸਾਰ ਹਰ ਬੰਦਾ ਮਾਸ਼ਾਅੱਲਾ ਸਾਡੇ ਨਾਲ ਸਭ ਹੀ ਸਿਆਣੇ ਹੋ। ਅਤੇ ਆਪਾਂ ਖੈਰ ਕਰੇ ਦੋਸਤੋ, ਰਾਬਤਾ ਨੰਬਰ ਅੱਜ ਹੀ ਅੱਗੇ ਦੱਸ ਦਿੱਤਾ, ਵੀਡੀਓ ਲਾਈਕ ਕਰ ਦਿਆ ਕਰੋ ਦੋਸਤੋ, ਜੇ ਕੋਈ ਗਲਤੀ ਕੋਈ ਮਿਸਟੇਕ ਕੋਈ ਕੁਤਾਹੀ ਹੋ ਜਾਏ ਤਾਂ ਵੀ ਮਾਜ਼ਰਤ, ਇਨਸਾਨ ਆ ਗਲਤੀ ਕਰਦਾ ਇਨਸਾਨ ਹੋ ਜਾਂਦੀ, ਅਤੇ ਅੱਲਾ ਪਾਕ ਖੈਰ ਕਰੇ, ਅੱਲਾ ਪਾਕ ਬਿਹਤਰ ਕਰੇ ਦੋਸਤੋ, ਦੁਆ ਮੰਗਣੀ ਸਭ ਵਾਸਤੇ, ਅੱਲਾ ਕਰੇ ਦੁਆ ਮੰਗੋ, ਅੱਲਾ ਪਾਕ ਬਾਰਿਸ਼ ਦੇ ਜੀ, ਰਹਿਮਤ ਦੀ ਦੇ ਜੀ, ਅਤੇ ਅੱਲਾ ਪਾਕ ਜਿਨ੍ਹਾਂ ਨੂੰ ਮਾਲ ਡੰਗਰ ਹੈ ਅੱਲਾ ਉਹਨਾਂ ਨੂੰ ਨਸੀਬ ਕਰੇ, ਯਕੀਨ ਮੈਨੂੰ ਪਤਾ ਨਹੀਂ ਕਿਵੇਂ ਕਿਵੇਂ ਬੰਦੇ ਪੈਸੇ ਭਰਦੇ ਨੇ, ਕਿੱਥੋਂ ਕਿੱਥੋਂ ਲੈ ਕੇ ਦਾਰ ਬੰਦੇ ਬਾਹਰ ਨੇ ਸ਼ੌਕ ਪੇ ਕਰਦੇ ਨੇ, ਅੱਲਾ ਪਾਕ ਮਾਲੇ ਦੇ ਸਾਹ ਲੰਮੇ ਕਰੇ। ਅਤੇ ਦੋਸਤੋ ਕੋਸ਼ਿਸ਼ ਕਰੋ ਜਾਨਵਰਾਂ ਦਾ, 2-3 ਮਹੀਨੇ ਗਰਮੀ ਰਹਿ ਗਈ ਜੇ ਖਿਆਲ ਰੱਖੋ, ਗਰਮੀ ਬਹੁਤ ਹੈ, ਬਹੁਤ ਗਰਮੀ, ਬਹੁਤ ਗਰਮੀ ਜੀ, ਬਹੁਤ ਗਰਮੀ। ਅਤੇ ਅੱਲਾ ਪਾਕ ਖੈਰ ਕਰੇ ਜੀ, ਖੈਰ ਹੋਣੀ ਚਾਹੀਦੀ ਹੈ। ਅਤੇ ਇੱਕ ਅੱਗੇ ਮੈਂ ਇੱਕ ਪੋਸਟ ਵੀ ਵੇਖੀ ਫੇਸਬੁੱਕ 'ਤੇ, ਉਹ ਸਿੱਲਾਂ ਵਾਲੀ ਦੇ ਬੰਦੇ ਨੇ, ਉਹਨਾਂ ਦੀ ਇੱਕ ਗਾਂ ਇੰਜੇ ਗਰਮੀ ਤੋਂ ਮਰ ਗਈ, ਅਤੇ ਬੜਾ ਉਹਨਾਂ ਇਲਾਜ ਕਰਾਇਆ, ਬਸ ਜੋ ਜਿਸ ਟਾਈਮ ਸਾਹ ਨਾ ਕੱਟੇ ਹੁਣ ਵੱਧਦੇ ਨੇ। ਇਹ ਮੱਝ ਦੀਆਂ ਤਸਵੀਰਾਂ ਦੋਸਤੋ, ਜਿਹੜੀ ਪਹਿਲੇ ਮੱਝ ਦੀ ਵੀਡੀਓ ਅੱਜ ਉਹਨਾਂ ਦੱਸੀ ਹੈ, ਇਸ ਮੱਝ ਦਾ ਸੌਦਾ ਵੀ ਹੁੰਦਾ ਪਿਆ, ਇਨਸ਼ਾਅੱਲਾ ਉਮੀਦ ਹੈ ਹੋ ਜਾਣਾ, ਉਹਨਾਂ ਨੂੰ ਪਸੰਦ ਆ ਜਾਣੀ ਮੱਝ ਜੀ, ਬਹੁਤ ਚੰਗੀ, ਬਹੁਤ ਚੰਗੀ। ਅਗਲੀ ਵੀਡੀਓ ਤੱਕ ਜ਼ਿਆਦਾ ਚਾਹਵਾਂਗਾ ਜੀ, ਅੱਲਾ ਹਾਫਿਜ਼।